वाहेगुरु जी का खालसा, वाहेगुरु जी की फतेह। दोस्तों, तुहाडा सारिआं दा स्वागत है ए वंटर बन ट्रेनिंग सेंटर के ऑफिशियल यूट्यूब चैनल दे विच, जिहड़ा कि यूट्यूब दा पहला वेरीफाइड दस्तार सिखलाई चैनल है एंड जिथों तुसीं दस्तारां दीआं अपनीआं मनपसंद दीआं वीडियोज़ देख के अपनी दस्तार दे विच सुधार करदे रहिंदे हो। इत्थों तुसीं बेस्ट क्वालिटी कॉटन का कपड़ा भी लै सकदे हो, जिहड़ा कि गरंटी वाला कपड़ा हुंदा है एंड डबल वॉश कपड़ा हुंदा है एंड इह कपड़ा असीं पूरे वर्ल्ड दे विच किसी भी शहर किसी भी देश दे विच डिलीवर कर दिंदे हां। कपड़ा तुसीं ऑर्डर करने लिए जाना है शाही पाक टर्बन .com ते या फिर टर्बन सेंटर .com ते। जिहड़े मेरे वीर इंडिया तो बाहर रहिंदे ने जिन्हां ने दस्तारा ऑर्डर करनिया ने, उन्होंने 9803-6228 दे उपर कॉन्टैक्ट करके या फिर वट्सएप दे उपर अपना डिटेल्स भेज के ऑर्डर करना है। काफ़ी सारे मेरे वीरां दे बहुत सारे सवाल ने कि वीरे तुसीं अपनी बीएड किदां मैनेज करदे हो। मैनेज करना ते बेद भी करना अलग अलग चीज़ां ने, सो इहदा ध्यान रखियो। केसां दी संभाल दा बड़ा ध्यान है, इहनूं मर्यादा कहिंदे आ, ते केसां दी बेद भी करनी वह अलग चीज़ हुंदी आ। सो इह ध्यान रखियो ते वीडियो नूं पूरा एंड तक देखियो जी। सो जे तुहानूं वीडियो पसंद आए तो वीडियो नूं लाइक ते शेयर जरूर करियो ते इस तरीके नाल जे तुसीं अपडेट लैणा चाहुंदे हो तां साडे चैनल नूं सबसक्राइब जरूर करो ते बैल आइकन दबा के रखो। सो इस तरह की अपनी जी बीएड है नॉर्मल सिंपल बीएड होंगी जिमें कि ड्राई होंगी बिल्कुल, ठीक है। इनू मैनेज करने लिए असी चार चीज़ों का इस्तेमाल करेंगे। सब तो पहला सानू चाहिए है पानी, वाटर, एंड उस तो बाद सानू चाहिए है लकड़ का कंघा। ध्यान ना साइज़ देख लो, यही लकड़ का कंघा होना चाहिए, होर कोई नहीं होना चाहिए, यही लकड़ का कंघा चाहिए, होर कोई नहीं चाहिए अपन, ठीक है जी। थर्डली अपन चाहिए है हेयर ड्रायर। हेयर ड्रायर तुहाडे कोल इदां दा होना चाहिए जिहदे विच हीटिंग भी होवे एंड कूलिंग भी होवे, दोनों कट्ठियां होण एट अ टाइम, ठीक है जी। कदे कदे हीट की लोड़ पैंदी, कई बार कूलिंग की लोड़ पैंदी है। फोर्थ अपने कोल होना चाहिए है हैंकरचीफ, रुमाल। ये अजकल दा बड़ा वड्डा साथी बन चुका है क्योंकि करोना टाइम चलता पाया, सो दैट इज़ वाई रुमाल तो अपने कोल हुंदा ही है, ठीक है जी, ये जरूरी है। तो हुण असीं गुरु साहब दी कृपा नाल शुरू करन जा रहे हैं मर्यादा दे विच दाढ़ी दे केसां दी संभाल। सो शुरुआत करदे हां एंड तुहानूं दिखाउंदे हां कि सब तो पहलां असीं की करना है। हुण वीरो जितों तक मेरा एक्सपीरियंस आ, असी दाढ़ी नूं पहलां हल्का जिहा मॉइस्चराइज़ करना है, कहने मतलब सिला करना है, पर सिला करन तों पहलां दाढ़ी नूं पुट्ठा भी बोना है। पुट्ठा किदा बोना देखो, थल्लों असी शुरू करांगे। ये ड्राई हले बिल्कुल भी इहनूं गिल्ला नहीं किया, पानी नहीं लाया, पुट्ठी बीएड वावांगे इदां। इहदे नाल की होएगा कि अपने जिहड़े बीएड दे थल्ले वाले रोम ने वो सारे स्ट्रेट हो जाणगे। ये असी दो बारी करना होंदा है, एक बारी ड्राई करांगे एंड एक बारी पानी ना करांगे। हुण असी पानी लाउण लई की कीता होया, नॉर्मली मैं अपनी लाइफ दे विच इदां सिंपल बाउल लैना जिहदे विच मेरा कंघा जिहड़ा पूरा डिप हो जाए, ठीक है जी। तुसीं टैप दे अग्गे भी खड़े होकर कर सकदे हो, नॉर्मली वाश बेसिन अग्गे खड़े होकर कर सकदे हो। एंड हुण असी की करना, हल्का सिल्यां कीता इहनूं, बीएड के उपर स्परे भी मार सकते हो पानी का, पर फेस से पै जाता कई बार लोड़ नहीं पैंती, फेस वगैरह द्वारा पग बननी होंगी कई बार, इस करके मतलब कि स्परे असी यूज़ नहीं करते, ठीक है जी। तो ये कोई गल नहीं हैगी कि मेन तुहाडा जिहड़ा मोटिव है वह तुसीं बीएड नूं सिल्या करना है। सब तो बेस्ट वे की आ, इशनान करो आंदिया सारी, जो बीएड हल्का हल्का पानी लग्या हुंदा है नाल दी नाल उहनूं वाहुणा शुरू कर दो एंड उहनूं पुट्ठा वाहवांगे फिर सीधा वाहवांगे। जिहड़ा अपनी बीएड दे रोम ने वो थल्ले आए ठंडे ठंडे जे थोड़े थोड़े जे सिले जे हो गए ने, हुण असी उपरले पासे सिले करने आ। आप जी देख सकते हो कि इहदे विच हल्के हल्के जिहड़े पानी दे ड्रॉप्स ने इदां दा चलदे पए ने, आप देखो, ठीक है जी, इन्ने इन्ने ड्रॉप्स ने एंड ये आपां यूज़ करांगे। देखो की करना है, उपर शुरू किया ये हो गया अपना एक पासा, ठीक है। अगेन देखो पानी हल्का हल्का, एंड एक गल का होर ध्यान रखियो, जिहड़ा सी अज आप जी ट्रिक दसांगे इहदे विच बिल्कुल भी जैल या सिमको हेयर फिक्सर यूज नहीं होनी, ठीक है जी। सो जो भी कुछ होएगा सारा पानी दे नाल ही होएगा, जिदा अपने पुराने सिंग करते होंगे सी ना,
ਜਦੋਂ ਕੋਈ ਵੀ ਸਿਮਕੋ ਹੇਅਰ ਫਿਕਸਰ ਵਗੈਰਾ ਕੋਈ ਇੱਦਾਂ ਦੀਆਂ ਚੀਜ਼ਾਂ ਨਹੀਂ ਸੀ ਹੁੰਦੀਆਂ, ਉਦੋਂ ਆਪਣੀ ਉਹ ਬੀਅਡ ਮੈਨੇਜ ਹੁੰਦੀ ਹੁੰਦੀ ਸੀ, ਉਦੋਂ ਕਿੱਦਾਂ ਹੁੰਦੀ ਸੀ ਉਹ ਟ੍ਰਿਕ ਹੈਗਾ ਹੈ। ਸੋ ਯਾਦ ਰੱਖਿਓ, ਇਹ ਸੇਮ ਪੁਰਾਣਾ ਟ੍ਰਿਕ ਹੈ ਜਿਵੇਂ ਅਸੀਂ ਸੁਣਦੇ ਰਹੇ ਹਾਂ ਕਿ ਸਿੱਖ ਰੈਜੀਮੈਂਟ ਵਿੱਚ ਜਾਲੀ ਪਾ ਕੇ ਬੀਅਡ ਸੈੱਟ ਕਰਦੇ ਰਹੇ ਨੇ ਐਂਡ ਉਹਨਾਂ ਦੀ ਜਿਹੜੀ ਆ ਕੇਸਾਂ ਦੀ ਸੰਭਾਲ ਕਰਦੇ ਰਹੇ ਨੇ, ਉਸ ਤਰੀਕੇ ਨਾਲ ਸੇਮ ਵੇ ਦੇ ਨਾਲ ਬਿਨਾਂ ਕਿਸੇ ਸਿਮਕੋ ਹੇਅਰ ਫਿਕਸਰ ਵਗੈਰਾ ਤੋਂ ਜਾਂ ਫਿਰ ਕਹਿ ਲਓ ਕਿ ਬਿਨਾਂ ਕਿਸੇ ਜੈਲ ਤੋਂ, ਠੀਕ ਹੈ ਜੀ, ਤੁਸੀਂ ਇਹਨੂੰ ਮੈਨੇਜ ਕਰਨਾ ਆ। ਸੋ ਬੀਅਡ ਆਪਣੀ ਹਲਕੀ ਹਲਕੀ ਸਿੱਲੀ ਹੋ ਚੁੱਕੀ ਆ, ਉਹਨਾਂ ਜਦੋਂ ਵੀ ਅੰਮ੍ਰਿਤ ਛਕਾਉਂਦੇ ਨੇ ਮੈਂ ਯਾਦ ਰੱਖਿਓ ਰੋਮਾਂ ਦੀ ਬੇਦਬੀ ਨਹੀਂ ਕਰਨੀ, ਇਹ ਕਹਿੰਦੇ ਨੇ ਸੰਭਾਲ ਕਰਨਾ ਸਾਡਾ ਫਰਜ਼ ਆ, ਠੀਕ ਹੈ ਜੀ, ਬੇਦਬੀ ਨਹੀਂ ਕਰਨੀ। ਸੋ ਇਹ ਚੀਜ਼ ਦਾ ਅਸੀਂ ਖਾਸ ਖਿਆਲ ਰੱਖਿਆ ਇਸ ਵੀਡੀਓ ਦੇ ਵਿੱਚ ਕਿ ਕਈ ਮੇਰੇ ਵੀਰਾਂ ਨੂੰ ਭੁਲੇਖਾ ਨਾ ਰਹਿ ਜਾਏ ਕਿ ਬੇਦਬੀ ਅਤੇ ਸੰਭਾਲਣ ਦੇ ਵਿੱਚ ਕੀ ਫਰਕ ਹੈ। ਕਰਨ ਲਈ ਆਪਾਂ ਕੀ ਕਰਾਂਗੇ, ਕੰਘਾ ਰੱਖਿਆ ਸੈਂਟਰ ਦੇ ਵਿੱਚ, ਇਹਨੂੰ ਪੁੱਠਾ ਘੁਮਾਇਆ ਐਂਡ ਹਲਕਾ ਹੱਥ ਫੇਰਿਆ। ਇਸੇ ਤਰੀਕੇ ਨਾਲ ਸਾਈਡਾਂ ਤੋਂ ਵੀ ਇੱਕ ਗੱਲ ਦਾ ਧਿਆਨ ਰੱਖਿਓ, ਕੰਘਾ ਅਟਕਾ ਕੇ ਹੱਥ ਜ਼ਰੂਰ ਫੇਰਨਾ ਹੈ ਕੁਛ ਇਸ ਤਰੀਕੇ ਨਾਲ। ਐਂਡ ਆਪ ਜੀ ਨੇ ਕੰਘਾ ਘੁਮਾਉਂਦਿਆਂ ਹੋਇਆਂ ਹੀ ਬਾਹਰ ਕੱਢਣਾ ਹੈ। ਬਾਅਦ ਚੋਂ ਕੇਸਾਂ ਨੂੰ ਇੱਦਾਂ ਪੈਕ ਕਰ ਲੈਣਾ ਹਲਕਾ ਜਿਹਾ, ਇਹ ਬਿਲਕੁਲ ਰਫ ਵਰਕ ਹੈ ਹਜੇ, ਬਹੁਤ ਹੀ ਪਿਆਰ ਨਾਲ ਬਹੁਤ ਹੀ ਸੋਫਟਵੇਅਰ ਦੇ ਨਾਲ ਤੁਸੀਂ ਕੇਸਾਂ ਨੂੰ ਅੰਦਰ ਫਿੱਟ ਕਰਨਾ। ਐਂਡ ਇੱਕ ਗੱਲ ਦਾ ਖਾਸ ਖਿਆਲ ਰੱਖਿਓ ਕਿ ਇਸ ਤਰ੍ਹਾਂ ਦੇ ਲੁੱਕ ਦੇ ਵਿੱਚ ਬੀਅਡ ਜੇ ਤੁਸੀਂ ਮੈਨੇਜ ਕਰਨਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਬੀਅਡ ਦਾ ਸਾਈਜ਼ ਬਹੁਤ ਮੈਟਰ ਕਰਦਾ ਹੈ। ਹੁਣ ਤੁਸੀਂ ਕਹੋਗੇ ਕਿ ਜੇ ਆਪਣਾ ਦਾੜਾ ਛਾਤੀ ਤੋਂ ਵੱਡਾ ਹੈ ਪ੍ਰਕਾਸ਼ਾ ਤੋਂ ਜ਼ਿਆਦਾ ਤਾਂ ਉਹਨੂੰ ਇੱਦਾਂ ਫੋਲਡ ਕਰਨ ਦੀ ਲੋੜ ਨਹੀਂ ਹੈ, ਉਹ ਅਸੀਂ ਪ੍ਰੈਫਰ ਕਰਾਂਗੇ ਕਿ ਜੇ ਤੁਸੀਂ ਡੋਰੀ ਪਾ ਕੇ ਉਹਨੂੰ ਮੈਨੇਜ ਕਰੋਗੇ ਤਾਂ ਜ਼ਿਆਦਾ ਵਧੀਆ। ਆਪ ਜੀ ਦੇਖ ਸਕਦੇ ਹੋ ਕਿ ਮੈਂ ਕਾਫੀ ਹੱਥਾਂ ਦੇ ਨਾਲ ਕੇਸਾਂ ਨੂੰ ਅੰਦਰ ਫਿੱਟ ਕਰ ਲਿੱਤਾ। ਐਂਡ ਇਸ ਤੋਂ ਬਾਅਦ ਅਸੀਂ ਆਪਣੀ ਮੁਸਟਚ ਜ਼ਰੂਰ ਸੈੱਟ ਕਰਨੀਆਂ ਨੇ ਹਲਕੇ ਜੀਆਂ, ਉਹ ਵੀ ਪਾਣੀ ਨਾਲ, ਹਲਕਾ ਪਾਣੀ ਲਾਇਆ ਦਿਲ ਬਿਲਕੁਲ ਲਿਟਲ ਬਿਟ, ਦੇਖੋ ਡਰੋਪਸ ਹੀ ਹੋਰ ਕੁਛ ਨਹੀਂ ਆ। ਇਹ ਹੱਥ ਹਲਕੇ ਜੇ ਪਾਣੀ ਨਾਲ ਸਿੱਲੇ ਕਰਕੇ ਬਸ ਅਸੀਂ ਇੱਦਾਂ ਹੱਥ ਫੇਰ ਲਿਆ, ਮੁਸਟਚ ਜੀ ਆਪਣੇ ਸੈੱਟ ਕਰ ਲਿੱਤੀਆਂ ਨੇ। ਐਂਡ ਆਫਟਰ ਦੈਟ ਅਸੀਂ ਰੁਮਾਲ ਬੰਨਾਂਗੇ ਐਂਡ ਇਹ ਰੁਮਾਲ ਜਿਹੜਾ ਬੰਨਣਾ ਆ ਇਹ ਕੁਛ ਇਸ ਵੇ ਨਾਲ ਬੰਨਣਾ ਐਂਡ ਇਹ ਉਹਨੇ ਟਾਈਮ ਤੱਕ ਬੰਨਣਾ ਜਿੰਨੀ ਦੇਰ ਤੱਕ ਆਪਣਾ ਜਿਹੜਾ ਪਾਣੀ ਆ ਉਹ ਸੁੱਕ ਨਹੀਂ ਜਾਂਦਾ। ਸੋ ਵੈਸੇ ਤਾਂ ਮੈਂ ਯੂਜ਼ ਕਰ ਰਿਹਾ ਹੇਅਰ ਡਰਾਇਰ ਫਿਲਹਾਲ ਕਿਉਂਕਿ ਮੈਂ ਵੀਡੀਓ ਸ਼ੂਟ ਕਰ ਰਿਹਾ ਐਂਡ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ ਕਿ ਮੈਂ ਇਹਨੂੰ 15-20 ਮਿੰਟ ਵੇਟ ਕਰਾਂ। ਰੁਮਾਲ ਜਿਹੜਾ ਜ਼ਿਆਦਾ ਟਾਈਟ ਨਹੀਂ ਬੰਨਣਾ, ਬਿਲਕੁਲ ਸੋਫਟ ਜਿਹਾ ਬੰਨਣਾ, ਉਹਦਾ ਮੈਂ ਤੁਹਾਨੂੰ ਰੀਜ਼ਨ ਦੱਸ ਦਿੰਦਾ। ਆਹ ਦੇਖੋ ਸ਼ੇਪ ਪਹਿਲੇ ਬਣ ਚੁੱਕੀ, ਸਿੱਧਾ ਕੀਤਾ ਰੁਮਾਲ ਐਂਡ ਥੱਲੇ ਹੱਥ ਪਾਇਆ ਇਸ ਜਗ੍ਹਾ ਤੋਂ ਦਬਾ ਕੇ ਉੱਪਰ ਨੂੰ ਪੁਸ਼ ਕਰ ਦੇਣਾ ਐਂਡ ਹੁਣ ਅਸੀਂ ਹੇਅਰ ਡਰਾਇਰ ਔਨ ਕਰਾਂਗੇ। ਇਹਨੂੰ ਪੂਰਾ ਹੌਟ ਕਰਨ ਦੀ ਲੋੜ ਨਹੀਂ ਹੈ, ਠੀਕ ਹੈ, ਇਹਦੇ ਕੋਲ ਮੇਰੇ ਕੋਲ ਕਿੰਨੇ ਬਟਨ ਨੇ, ਮਤਲਬ ਕਿ ਸਲੋ ਸਪੀਡ ਹੈ, ਹਾਈ ਸਪੀਡ ਹੈ ਅਤੇ ਇੱਕ ਠੰਡਾ ਗਰਮ ਕਰਨ ਲਈ ਹੈ ਅਤੇ ਪੂਰਾ ਕਹਿੰਦਾ ਮਤਲਬ ਗਰਮ ਕਰਨ ਲਈ ਹੈ ਅਤੇ ਮੀਡੀਅਮ ਗਰਮ ਕਰਨ ਲਈ ਹੈ। ਇੱਕ ਮੈਂ ਤੁਹਾਨੂੰ ਹੋਰ ਵੀ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਮੈਂ ਹੇਅਰ ਡਰਾਇਰ ਯੂਜ਼ ਕਰ ਰਿਹਾ ਕੋਈ ਇਹਦੀ ਪ੍ਰਮੋਸ਼ਨ ਨਹੀਂ, ਕੋਈ ਮੈਂ ਇਹਦੀ ਐਡਵਰਟਾਈਜ਼ਮੈਂਟ ਨਹੀਂ ਕਰ ਰਿਹਾ। ਜਦੋਂ ਮੈਂ ਹੇਅਰ ਡਰਾਇਰ ਮਾਰਦਾ ਮੈਨੂੰ ਪੂਰੀ ਫੀਲਿੰਗ ਆਉਂਦੀ ਸੀ ਮੈਂ ਬਾਈਕ 'ਤੇ ਜਾਣਾ, ਮੋਸਟਲੀ ਤੁਹਾਨੂੰ ਦੱਸਦਾ ਮੈਂ ਰੋਜ਼ ਰੂਟੀਨ ਦੇ ਵਿੱਚ ਇਹਨੇ ਜਦੋਂ ਬੰਨ ਕੇ ਬਾਈਕ 'ਤੇ ਜਾਣਾ ਨਾ ਇਹ ਹਵਾ ਨਾਲ ਬਸ ਜਿੰਨਾ ਪਾਣੀ ਸੁੱਕ ਜਾਂਦਾ ਮੈਂ ਉਹਨੂੰ ਵਧਦਾ ਰਹਿੰਦਾ ਨਾ। ਹੇਅਰ ਡਰਾਇਰ ਮੈਂ ਰੂਟੀਨ ਦੇ ਵਿੱਚ ਨਹੀਂ ਯੂਜ਼ ਕਰਦਾ, ਯਾਦ ਰੱਖੋ, ਜਸਟ ਇਹ ਵੀਡੀਓ ਵਿੱਚ ਮੈਂ ਟਾਈਮ ਸੇਵ ਕਰਨ ਲਈ ਯੂਜ਼ ਕਰ ਰਿਹਾ, ਅਦਰਵਾਈਜ਼ ਮੈਂ ਨੋਰਮਲ ਰੂਟੀਨ 'ਚ ਨਹੀਂ ਯੂਜ਼ ਕਰਦਾ। ਐਂਡ ਹੇਅਰ ਡਰਾਇਰ ਦੀ ਮਾਰਨ ਦੀ ਟੈਕਨੀਕ ਇਹਨੂੰ ਸਿੱਧਾ ਇੱਦਾਂ ਨਹੀਂ ਮਾਰਨਾ, ਇੱਕ ਗੱਲ ਯਾਦ ਰੱਖੋ ਜਦੋਂ ਮੈਂ ਹੇਅਰ ਡਰਾਇਰ ਮਾਰ ਰਿਹਾ ਯੂਜ਼ ਕਰ ਰਿਹਾ ਤਾਂ ਇਹ ਡਾਇਰੈਕਸ਼ਨ ਇੱਧਰ ਨੂੰ ਜਾ ਰਹੀ ਹੈ ਕਿ ਅੱਖਾਂ ਨੂੰ ਹਵਾ ਨਾ ਹੋਵੇ, ਠੀਕ ਹੈ। ਹਾਂਜੀ, ਆਈ ਫੀਲ ਕਿ ਆਈ ਬਿਲੀਵ ਕਿ ਆਪਣਾ ਜਿਹੜੀ ਬੀਅਡ ਹੈ ਉਹ ਅੰਦਰ ਸੁੱਕ ਚੁੱਕੀ ਹੈ, ਮੈਂ ਕਹਿੰਦਾ ਰੁਮਾਲ ਵੀ ਕਾਫੀ ਡਰਾਈ ਹੋ ਗਿਆ, ਚੈੱਕ ਕਰਦੇ ਹਾਂ।
ਮੇਰੇ ਖਿਆਲ ਨਾਲ ਲਾਦਾ ਗੱਲ ਬਣ ਗਈ ਆ। ਇੱਕ ਵਾਰੀ ਐਚ ਡੀ ਲੁੱਕ 'ਚ ਦੇਖ ਲਈਏ। ਐਚ ਡੀ ਲੁੱਕ ਔਨ। ਸੋ ਪਿਆਰੇ ਦੋਸਤੋ, ਇਹ ਸੀਗਾ ਮੇਰਾ ਖੁਦ ਦਾ ਤਰੀਕਾ ਆ, ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਆਈਡੀਆ ਦੇਣਾ, ਜਿਵੇਂ ਕਿ ਮੈਨੂੰ ਕਾਫੀ ਸਾਲ ਹੋ ਗਏ ਆ ਇਸੇ ਟ੍ਰਿਕ ਨੂੰ ਯੂਜ਼ ਕਰਦੇ ਹੋਏ ਨੂੰ, ਕਿ ਇਹ ਜਿਹੜਾ ਸਾਈਡਾਂ ਨੇ ਨਾ, ਹਲਕੀਆਂ ਕਲਮਾਂ ਹੁੰਦੀਆਂ ਨੇ ਸਾਈਡਾਂ ਤੋਂ, ਹਲਕੇ ਤੁਸੀਂ ਉਂਗਲੀਆਂ ਨਾਲ ਇੱਦਾਂ ਟੱਕ ਕਰ ਲਿਆ ਕਰੋ। ਇਹਨਾਂ ਦੇ ਜਿਹੜੇ ਕੇਸ ਨੇ ਕਾਫੀ ਸੋਹਣੇ ਤਰੀਕੇ ਨਾਲ ਬਾਇੰਡ ਹੋ ਜਾਂਦੇ ਨੇ। ਐਂਡ ਮੈਂ ਇੱਕ ਹੋਰ ਗੱਲ ਦੱਸ ਦਿੰਦਾ ਕਿ ਜਦੋਂ ਵੀ ਤੁਸੀਂ ਇਹ ਬਾਈਕ 'ਤੇ ਜਾਣਾ, ਜਦੋਂ ਵੀ ਬਾਈਕ 'ਤੇ ਜਾਣਾ ਤਾਂ ਉੱਪਰ ਪਲੀਜ਼ ਹਲਕਾ ਜਿਹਾ ਰੁਮਾਲ ਬਣ ਕੇ ਜ਼ਰੂਰ ਜਾਇਆ ਕਰਿਓ, ਠੀਕ ਹੈ ਜੀ। ਇੱਕ ਤਾਂ ਆਪਣੀ ਕੀ ਬੀਅਡ ਜਿਹੜੀ ਸੇਫਟੀ ਰਹਿੰਦੀ ਹੈ, ਐਂਡ ਉਹ ਮਾਸਕ ਦਾ ਕੰਮ ਵੀ ਕਰਦਾ ਆ। ਅਤੇ ਇਹ ਸਿੱਧਾ ਜੇ ਤੁਸੀਂ ਚੱਲੋਗੇ, ਓਬਵੀਅਸਲੀ ਇਹਦੇ ਹਵਾ ਪਏਗੀ ਤਾਂ ਥੋੜ੍ਹੇ ਜਿਹੜੇ ਰੂਮ ਨੇ ਆਪਣੇ ਖਿਲਰ ਸਕਦੇ ਨੇ। ਇਸ ਕਰਕੇ ਜੇ ਤੁਸੀਂ ਗੱਡੀ ਜਾਇਆ ਕਰੋ ਜ਼ਿਆਦਾ ਵਧੀਆ ਹੈ, ਅਤੇ ਜੇ ਤੁਸੀਂ ਬਾਈਕ 'ਤੇ ਜਾਓਗੇ ਤਾਂ ਰੁਮਾਲ ਜ਼ਰੂਰ ਬਣ ਕੇ ਜਾਇਓ। ਸੋ ਪਿਆਰੇ ਦੋਸਤੋ, ਇਹ ਸੀਗੀ ਮੇਰੀ ਬੀਅਡ ਦੀ ਰੋਜ਼ ਦੀ ਰੂਟੀਨ, ਜਿਹਦੇ ਨਾਲ ਮੈਂ ਪਟਿਆਲਾ ਸ਼ਾਹੀ ਪੱਗ ਵਗੈਰਾ ਅਤੇ ਮੋਰਨੀ ਪੱਗਾਂ ਬੰਨਦਾ ਹਾਂ। ਜਦੋਂ ਮੈਂ ਸ੍ਰੀ ਦੁਮਾਲਾ ਸਾਹਿਬ ਬੰਨਣਾ ਹੁੰਦਾ, ਉਦੋਂ ਮੈਂ ਬੀਅਡ ਨਹੀਂ ਯੂਜ਼ ਕਰਦਾ, ਉਦੋਂ ਮੈਂ ਬੀਅਡ ਖੁੱਲ੍ਹੀ ਰੱਖਦਾ ਪ੍ਰੋਪਰ ਦੁਮਾਲੇ ਦੇ ਵਿੱਚ। ਸਿੰਪਲ ਬਰਨੇ ਦੇ ਵਿੱਚ ਮੈਂ ਰੂਟੀਨ ਦੇ ਵਿੱਚ ਇੱਦਾਂ ਹੀ ਮੈਨੇਜ ਕਰਕੇ ਰੱਖਦਾ ਹਾਂ। ਐਂਡ ਜਿਹੜੇ ਮੇਰੇ ਵੀਰਾਂ ਨੂੰ ਡਾਊਟ ਸੀਗਾ ਕਿ ਵੀਰੇ ਤੁਸੀਂ ਇਹਨੂੰ ਕਿੱਦਾਂ ਕਰਦੇ ਹੋ ਜਾਂ ਕੀ ਹੈ ਕੁਛ ਹੈ, ਸੋ ਤੁਹਾਡੇ ਜਿਹੜੇ ਡਾਊਟ ਨੇ ਕਲੀਅਰ ਹੋ ਚੁੱਕੇ ਨੇ। ਖੁਦ ਯੂਜ਼ ਕਰੋ, ਕਮੈਂਟ ਜ਼ਰੂਰ ਕਰੋ ਕਿ ਤੁਹਾਨੂੰ ਕਿੱਦਾਂ ਲੱਗਿਆ। ਬੀਅਡ ਦੇ ਹੋਰ ਵੀ ਟਿਪਸ ਐਂਡ ਟ੍ਰਿਕਸ ਦੇਖਣ ਲਈ ਤੁਸੀਂ ਸਾਡਾ ਚੈਨਲ ਮਿਸਟਰ ਸਿੰਘ ਜਿਹੜਾ ਸਬਸਕ੍ਰਾਈਬ ਕਰਕੇ ਰੱਖੋ, ਅਤੇ ਏਵਨ ਟਰਬਨ ਸੈਂਟਰ ਵੀ ਸਬਸਕ੍ਰਾਈਬ ਕਰਕੇ ਰੱਖੋ, ਕਿਉਂਕਿ ਇਹਦੇ ਵਿੱਚ ਅਸੀਂ ਹੁਣ ਕੰਬੀਨੇਸ਼ਨ ਵਾੜਨ ਵਾਲੇ ਹਾਂ ਕਿ ਬੀਅਡ ਐਂਡ ਟਰਬਨ ਮਿਕਸ ਐਂਡ ਮੈਚ ਹੋਵੇ, ਕਿਉਂਕਿ ਇਹ ਦੋਨੋਂ ਚੀਜ਼ਾਂ ਦੁਨੀਆ 'ਤੇ ਸੰਭਾਲਣ ਦੀ ਲੋੜ ਪਈ ਹੋਈ ਹੈ ਆਪਣੇ ਸਰਦਾਰ ਵੀਰਾਂ ਨੂੰ। ਸੋ ਇਸੇ ਤਰੀਕੇ ਨਾਲ ਮਿਲਦੇ ਰਹਾਂਗੇ ਨਵੀਆਂ ਤੋਂ ਨਵੀਂ ਵੀਡੀਓਜ਼ ਲੈ ਕੇ। ਅਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਅਤੇ ਜੇ ਤੁਸੀਂ ਇਸੇ ਤਰੀਕੇ ਨਾਲ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਅਤੇ ਬੈਲ ਆਈਕਨ ਦਬਾ ਕੇ ਰੱਖੋ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਹਦੀ ਦੇਰ ਤੱਕ ਲਈ ਸਾਨੂੰ ਦੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।